ਹੈਲੋ ਫਰੈਂਡਸ, ਮੈਂ ਹਰਲਵਲੀਨ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ YouTube ਚੈਨਲ ਪੰਜਾਬੀ ਯੋਗਾ ਤੇ। ਅੱਜ ਅਸੀਂ ਗੱਲ ਕਰਾਂਗੇ ਕੁੰਜਲ ਕਿਰਿਆ ਬਾਰੇ। ਕੁੰਜਲ ਕਿਰਿਆ ਜਿਹਦੇ ਨਾਲ ਅਸੀਂ ਆਪਣੇ ਪੇਟ ਦੀ ਸਫਾਈ ਕਰਦੇ ਹਾਂ। ਅੱਜ ਕੱਲ੍ਹ ਕਰੋਨਾ ਦੇ ਪੀਰੀਅਡ ਵਿੱਚ ਇਹ ਕਿਰਿਆ ਸਾਡੀ ਇਮਿਊਨਿਟੀ ਵਧਾਉਣ ਲਈ ਸਾਨੂੰ ਬਹੁਤ ਫਾਇਦਾ ਦੇ ਸਕਦੀ ਹੈ, ਸਾਡੀ ਬਹੁਤ ਹੈਲਪ ਕਰ ਸਕਦੀ ਹੈ। ਇਹਦੇ ਵਿੱਚ ਅਸੀਂ ਕੀ ਕਰਦੇ ਹਾਂ, ਕੋਸਾ ਪਾਣੀ ਅਸੀਂ ਲੈ ਲੈਣਾ। 1 ਤੋਂ 2 ਲੀਟਰ ਪਾਣੀ ਅਸੀਂ ਲਵਾਂਗੇ। ਉਹਦੇ ਵਿੱਚ ਥੋੜਾ ਨਮਕ ਐਡ ਕਰ ਲੈਣਾ, ਜਿਸ ਤਰ੍ਹਾਂ ਮੈਂ ਤੁਹਾਨੂੰ ਨੀਤੀ ਦੀ ਕਿਰਿਆ ਦੇ ਵਿੱਚ ਦੱਸਿਆ ਸੀ। ਜਿੰਨਾ ਸਾਡਾ ਹੰਝੂ ਨਮਕੀਨ ਹੁੰਦਾ ਓਨਾ ਪਾਣੀ ਅਸੀਂ ਐਡ ਕਰਾਂਗੇ। 1 ਲੀਟਰ ਪਾਣੀ ਵਿੱਚ ਅੰਦਾਜ਼ਨ ਅਸੀਂ ਅੱਧੇ ਤੋਂ ਪੌਣਾ ਚਮਚ ਅਸੀਂ ਨਮਕ ਦਾ ਐਡ ਕਰਾਂਗੇ। ਤੇ ਪਾਣੀ ਤੁਸੀਂ ਹਲਕਾ ਕੋਸਾ ਲੈਣਾ, ਜਿੰਨਾ ਬੋਡੀ ਟੈਂਪਰੇਚਰ ਹੁੰਦਾ, ਜਿੰਨਾ ਤੁਸੀਂ ਆਰਾਮ ਨਾਲ ਪੀ ਸਕਦੇ ਹੋ। ਫਿਰ ਅਸੀਂ ਇਹਦੇ ਵਿੱਚ ਜੋ ਧਿਆਨ ਰੱਖਣ ਵਾਲੀਆਂ ਗੱਲਾਂ ਨੇ ਉਹ ਇਹ ਨੇ ਕਿ ਅਸੀਂ ਉੱਠਦੇ ਸਾਰੇ ਪ੍ਰਕਿਰਿਆ ਨੂੰ ਕਰਨਾ ਹੈ, ਕੁਝ ਵੀ ਖਾਣ ਪੀਣ ਤੋਂ ਪਹਿਲਾਂ। ਜੇ ਅਸੀਂ ਖਾਣੇ ਤੋਂ ਬਾਅਦ ਇਹ ਕਿਰਿਆ ਕਰਦੇ ਹਾਂ ਤਾਂ ਉਹਨੂੰ ਅਸੀਂ ਵਿਆਗਰਾ ਕਿਰਿਆ ਕਹਿੰਦੇ ਹਾਂ। ਉਹਨੂੰ ਵੈਸੇ ਤਾਂ ਅਵੋਇਡ ਕਰਨਾ ਚਾਹੀਦਾ, ਪਰ ਕਈ ਵਾਰ ਤੁਹਾਨੂੰ ਕਿਵੇਂ ਲੱਗਦਾ ਕਿ ਬਹੁਤ ਜ਼ਿਆਦਾ ਅਪਚਨ ਹੋ ਚੁੱਕਿਆ, ਤੁਹਾਨੂੰ ਖਾਣਾ ਹਜ਼ਮ ਨਹੀਂ ਹੋ ਰਿਹਾ, ਪੇਟ ਦਰਦ ਹੋ ਰਿਹਾ, ਤਾਂ ਵੀ ਤੁਸੀਂ ਇਹ ਪ੍ਰਕਿਰਿਆ ਨੂੰ ਕਰ ਸਕਦੇ ਹੋ। ਇਹਦੇ 'ਚ ਕੀ ਹੈ ਕਿ ਤੁਸੀਂ 4 ਤੋਂ 5 ਗਲਾਸ ਪਾਣੀ ਪੀ ਲੈਣਾ ਤੇ ਵੋਮਿਟ ਕਰ ਦੇਣਾ, ਉਲਟੀ ਕਰ ਦੇਣੀ ਹੈ। ਉਹਦੇ ਨਾਲ ਤੁਹਾਡੇ ਪੇਟ 'ਚ ਜੋ ਵੀ ਐਸਿਡਿਟੀ ਬਣਦੀ ਹੈ ਜਾਂ ਅਪਚਨ ਹੋ ਗਿਆ, ਫੂਡ ਪੋਇਜ਼ਨਿੰਗ ਹੋ ਗਈ, ਤਾਂ ਉਹ ਸਾਰਾ ਕਲੀਨਸ ਹੋ ਜਾਂਦਾ ਤੇ ਤੁਹਾਨੂੰ ਕੋਈ ਵੀ ਐਂਟੀ ਐਸਿਡ ਜਿਹੜੇ ਤੁਸੀਂ ਲੈਂਦੇ ਹੋ, ਐਸਿਡਿਟੀ ਦੀ ਪ੍ਰੋਬਲਮ ਹੈ ਜਿਨ੍ਹਾਂ ਨੂੰ, ਜਾਂ ਅਲਸਰ ਹੋ ਜਾਂਦੇ ਨੇ ਚਾਹ ਜਾਂ ਕੌਫੀ ਪੀਣ ਨਾਲ, ਮੋਸਟਲੀ ਲੋਕਾਂ ਨੂੰ ਇਹ ਪ੍ਰੋਬਲਮ ਆ ਜਾਂਦੀ ਹੈ। ਵੈਸੇ ਤਾਂ ਐਸਿਡਿਟੀ ਦੀ ਪ੍ਰੋਬਲਮ ਬਾਡੀ 'ਚ ਉਦੋਂ ਹੁੰਦੀ ਹੈ ਜਦੋਂ ਅਸੀਂ ਪਾਣੀ ਘੱਟ ਪੀਂਦੇ ਹਾਂ ਜਾਂ ਸਟ੍ਰੈਸ ਲੈਂਦੇ ਹਾਂ, ਪਰ ਫਿਰ ਵੀ ਅਸੀਂ ਇਹ ਚੀਜ਼ਾਂ ਤੋਂ ਬਚ ਨਹੀਂ ਸਕਦੇ ਕਈ ਵਾਰ। ਤਾਂ ਤੁਸੀਂ ਇਹ ਕਿਰਿਆ ਕਰੋਗੇ ਤਾਂ ਤੁਹਾਡੀ ਬਾਡੀ ਪੂਰੀ ਪਿਉਰੀਫਾਈ ਹੋ ਜਾਂਦੀ ਹੈ। ਕਰੋਨਾ ਦੇ ਪੀਰੀਅਡ ਵਿੱਚ ਸਾਡੀ ਇਮਿਊਨਿਟੀ ਬਹੁਤ ਇਨਕਰੀਜ਼ ਕਰਦੀ ਹੈ ਕਿਰਿਆ। ਆਓ ਮੈਂ ਤੁਹਾਨੂੰ ਦੱਸਦੀ ਇਹਨੂੰ ਕਿਵੇਂ ਕਰਾਂਗੇ। ਅਸੀਂ ਔਕੜੂ ਬੈਠ ਜਾਣਾ ਤੇ ਫਿਰ ਮੱਲ-ਆਸਨ ਦੀ ਪੋਜੀਸ਼ਨ ਵਿੱਚ ਅਸੀਂ 3 ਤੋਂ 4 ਮਿੰਟ ਵਿੱਚ ਅਸੀਂ 4 ਤੋਂ 5 ਗਲਾਸ ਜਾਂ 6 ਗਲਾਸ ਪਾਣੀ ਜਿੰਨਾ ਪੀ ਸਕਦੇ ਹਾਂ। ਜਲਦੀ ਅਸੀਂ ਪਾਣੀ ਪੀਂਦੇ ਰਹਿਣਾ। ਜਦੋਂ ਸਾਨੂੰ ਉਲਟੀ ਦੀ ਫੀਲਿੰਗ ਆਉਣ ਲੱਗ ਜਾਏਗੀ ਤਾਂ ਅਸੀਂ ਇਹ ਵਾਲੀਆਂ 2 ਫਿੰਗਰਸ ਨਾਲ ਮੂੰਹ ਖੋਲ ਕੇ ਇਸ ਤਰ੍ਹਾਂ ਗਲੇ ਦੇ ਪਿੱਛੇ ਥੋੜਾ ਇਰੀਟੇਟ ਕਰਾਂਗੇ ਤਾਂ ਸਾਰਾ ਪਾਣੀ ਬਾਹਰ ਆ ਜਾਂਦਾ ਤੇ ਜੋ ਵੀ ਐਸਿਡ ਬਣਿਆ ਹੁੰਦਾ, ਤੁਸੀਂ ਦੇਖੋਗੇ ਕਿ ਜਦੋਂ ਪਾਣੀ ਬਾਹਰ ਆਏਗਾ ਤਾਂ ਉਹ ਕਈ ਵਾਰ ਯੈਲੋ ਜਾਂ ਗ੍ਰੀਨ ਕਲਰ ਦਾ ਵੀ ਹੋ ਸਕਦਾ। ਉਹ ਸਾਰਾ ਤੁਹਾਡੇ ਜੋ ਵੀ ਅਪਚਨ ਹੋਇਆ ਜਾਂ ਕਈ ਵਾਰ ਖਾਣਾ ਤੁਹਾਨੂੰ ਹਜ਼ਮ ਨਹੀਂ ਹੁੰਦਾ, ਤੁਹਾਨੂੰ ਥੋੜੇ ਖਾਣੇ ਦੇ ਪੀਸਿਸ ਵੀ ਕਈ ਵਾਰ ਬਾਹਰ ਆ ਸਕਦੇ ਨੇ। ਜੇ ਬਹੁਤ ਜ਼ਿਆਦਾ ਪ੍ਰੋਬਲਮ ਹੈ ਤਾਂ ਇਹ ਤੁਸੀਂ ਕਰ ਲੈਣਾ। ਜਿੰਨਾ ਵੱਧ ਤੋਂ ਵੱਧ ਤੁਸੀਂ ਪਾਣੀ ਪੀ ਸਕਦੇ ਹੋ ਉਨਾ ਪਾਣੀ ਪੀਣਾ, ਤਾਂ ਤੁਹਾਨੂੰ ਆਰਾਮ ਨਾਲ ਉਲਟੀ ਆ ਜਾਂਦੀ ਹੈ। ਅਦਰਵਾਈਜ਼ ਤੁਹਾਨੂੰ ਜ਼ੋਰ ਲਗਾਉਣਾ ਪੈਂਦਾ, ਜਿਹਦੇ ਨਾਲ ਬਲੱਡ ਆ ਸਕਦਾ ਕਈ ਵਾਰ। ਜੇ ਤੁਹਾਨੂੰ ਬਲੱਡ ਆਉਣ ਲੱਗ ਜੇ ਤਾਂ ਤੁਸੀਂ ਸਟਾਪ ਕਰ ਜਾਣਾ। ਜੋ ਵੀ ਪਾਣੀ ਪੇਟ ਦੇ ਅੰਦਰ ਹੈ ਜੀ ਉਹ ਤੁਹਾਡਾ ਟਾਇਲਟ ਨਾਲ ਬਾਹਰ ਆ ਜਾਏਗਾ। ਉਹਦੇ ਲਈ ਤੁਹਾਨੂੰ ਕੋਈ ਵੀ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ। ਬਸ ਤੁਸੀਂ ਪਾਣੀ ਦੇ ਵਿੱਚ ਜ਼ਿਆਦਾ ਨਮਕ ਐਡ ਨਹੀਂ ਕਰਨਾ, ਤੇ ਜਿਨ੍ਹਾਂ ਨੂੰ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੈ ਉਹ ਵੀ ਨਮਕ ਐਡ ਨਹੀਂ ਕਰਨਗੇ।
ਹੁਣ ਤੁਸੀਂ ਪਾਣੀ ਪੀਣ ਤੋਂ ਬਾਅਦ ਇੱਕ ਹੱਥ ਨੂੰ ਇੱਥੇ ਰੱਖ ਲਾਂਗੇ ਤਾਂ ਕਿ ਤੁਹਾਡੇ ਪੇਟ ਦੀਆਂ ਨਸਾਂ ਨਾ ਖਿੱਚੀ ਜਾਣ, ਤੇ ਇਹ ਵਾਲੀਆਂ 2 ਫਿੰਗਰਸ ਨਾਲ ਅਸੀਂ ਇਸ ਤਰ੍ਹਾਂ ਪਾਣੀ ਨੂੰ ਅਸੀਂ ਬਾਹਰ ਕੱਢ ਦਾਂਗੇ। ਇਸ ਤਰ੍ਹਾਂ ਤੁਸੀਂ ਉਹ ਸਾਰਾ ਪਾਣੀ ਬਾਹਰ ਕੱਢ ਦਿਓ ਜਿੰਨਾ ਪੀਤਾ ਸੀ। ਤੁਹਾਡੀਆਂ ਅੱਖਾਂ 'ਚੋਂ ਪਾਣੀ ਆ ਸਕਦਾ, ਇਟਸ ਵੈਰੀ ਨਾਰਮਲ। ਆਈ ਸਾਈਟ ਲਈ ਵੀ ਇਹ ਪ੍ਰਕਿਰਿਆ ਬਹੁਤ ਵਧੀਆ ਹੈ। ਇਹਦੇ ਨਾਲ ਤੁਹਾਡੀਆਂ ਜਿਹੜਾ ਆਈ ਪ੍ਰੈਸ਼ਰ ਹੁੰਦਾ ਉਹ ਵੀ ਬਹੁਤ ਇੰਪਰੂਵ ਹੋ ਜਾਂਦਾ। ਗਲਾਕੋਮਾ ਦੀ ਪ੍ਰੋਬਲਮ, ਜਿਵੇਂ ਪ੍ਰੈਸ਼ਰ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਆਈਜ਼ ਦੇ, ਉਹ ਵੀ ਠੀਕ ਹੋ, ਤੁਹਾਨੂੰ ਮਦਦ ਮਿਲ ਸਕਦੀ ਹੈ ਉਹਨੂੰ ਠੀਕ ਕਰਨ ਦੇ ਵਿੱਚ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਆਰਾਮ ਨਾਲ ਪਾਣੀ ਬਾਹਰ ਆਉਂਦਾ। ਤੁਸੀਂ ਬਸ ਇੰਨਾ ਪਾਣੀ ਪੀ ਲੈਣਾ ਕਿ ਤੁਹਾਨੂੰ ਉਲਟੀ ਦੀ ਫੀਲਿੰਗ ਆਏ। ਪਾਣੀ ਦਾ ਕਲਰ ਯੈਲੋ ਜਾਂ ਗ੍ਰੀਨ ਵੀ ਹੋ ਸਕਦਾ ਜੇ ਤੁਹਾਨੂੰ ਜ਼ਿਆਦਾ ਐਸਿਡਿਟੀ ਹੋਈ ਹੈ। ਤੇ ਇਹ ਕਰਨ ਤੋਂ ਬਾਅਦ ਤੁਸੀਂ ਅੱਧਾ ਘੰਟਾ ਲੇਟਣਾ, ਤੇ ਉਸ ਦਿਨ ਤੁਸੀਂ ਬ੍ਰੇਕਫਾਸਟ ਦੇ ਵਿੱਚ ਲਾਈਟ ਖਾਣਾ ਖਾਣਾ। ਵੈਸੇ ਤਾਂ ਫਰਾਈਡ ਫੂਡ ਖਾਣਾ ਹੀ ਨਹੀਂ ਚਾਹੀਦਾ, ਪਰ ਇਹਦੇ ਵਿੱਚ ਤੁਸੀਂ ਜੇ ਖਿਚੜੀ ਖਾਓ ਜਾਂ ਬਿਲਕੁਲ ਸਿੰਪਲ ਤੁਸੀਂ ਮਿੱਸੀ ਰੋਟੀ ਜਿਵੇਂ ਖਾ ਸਕਦੇ ਹੋ, ਤਾਂ ਇੱਦਾਂ ਦਾ ਤੁਸੀਂ ਲਾਈਟ ਖਾਣਾ ਖਾਣਾ। ਤੇ ਸਾਰਾ ਦਿਨ ਤੁਸੀਂ ਕੋਈ ਵੀ ਹੈਵੀ ਕੰਮ ਕਰਨ ਤੋਂ ਥੋੜਾ ਜਿਹਾ ਜੇ ਪਰਹੇਜ਼ ਕਰੋਗੇ ਤਾਂ ਵਧੀਆ ਰਹੇਗਾ। ਅਦਰਵਾਈਜ਼ ਇੰਨੀ ਜ਼ਿਆਦਾ ਕੋਈ ਪ੍ਰੋਬਲਮ ਨਹੀਂ ਹੁੰਦੀ ਇਹਦੇ ਨਾਲ। ਤੁਸੀਂ ਬਸ ਅੱਧਾ ਘੰਟਾ ਰੈਸਟ ਕਰਨੀ ਹੈ, ਇਸ ਤੋਂ ਬਾਅਦ ਫਿਰ ਤੁਸੀਂ ਪ੍ਰਾਣਾਯਾਮ ਜਾਂ ਆਸਨ ਕਰੋਗੇ ਤਾਂ ਤੁਹਾਨੂੰ ਉਹਦਾ ਵੀ ਬੈਨੀਫਿਟ ਬਹੁਤ ਜ਼ਿਆਦਾ ਮਿਲੇਗਾ। ਜਿਨ੍ਹਾਂ ਨੂੰ ਪੈਪਟਿਕ ਅਲਸਰ ਹੈ ਉਹਨਾਂ ਨੇ ਇਹ ਕਰਨ ਤੋਂ ਥੋੜਾ ਜਿਹਾ ਪਰਹੇਜ਼ ਕਰਨੇ। ਜਦੋਂ ਤੁਹਾਡੀ ਹਾਲਤ ਥੋੜੀ ਇੰਪਰੂਵ ਹੋ ਜਾਏ ਤਾਂ ਤੁਸੀਂ ਇਹਨੂੰ ਕਰ ਸਕਦੇ ਹੋ। ਐਂਟੈਸਿਡ ਲੈਣ ਦੀ ਕੋਈ ਤੁਹਾਨੂੰ ਜ਼ਰੂਰਤ ਨਹੀਂ ਪੈਂਦੀ ਜੇ ਤੁਸੀਂ ਇਹ ਕਰਦੇ ਰਹਿੰਦੇ ਹੋ। ਤੇ ਤੁਹਾਡੀ ਇਮਿਊਨਿਟੀ ਤੇ ਹਾਜ਼ਮਾ ਬਹੁਤ ਸਟਰੋਂਗ ਰਹਿੰਦਾ, ਤੁਸੀਂ ਐਕਟਿਵ ਰਹਿੰਦੇ ਹੋ। ਇਹ ਕਿਰਿਆਵਾਂ ਜੇ ਤੁਸੀਂ ਆਸਨਾਂ ਦੇ ਨਾਲ ਨਾਲ ਸਿੱਖ ਲੈਂਦੇ ਹੋ, ਜ਼ਿਆਦਾ ਮੁਸ਼ਕਿਲ ਨਹੀਂ ਨੇ, ਬਸ ਥੋੜਾ ਜਿਹਾ ਐਫਰਟ ਕਰਨਾ ਪੈਂਦਾ। ਤੁਸੀਂ ਸਵੇਰੇ ਉੱਠ ਕੇ ਜੇ 3-4 ਗਲਾਸ ਪਾਣੀ ਦਾ ਪੀਂਦੇ ਹੋ ਤਾਂ ਤੁਹਾਨੂੰ ਇਹ ਕਿਰਿਆ ਕਰਨ 'ਚ ਵੀ ਕੋਈ ਪ੍ਰੋਬਲਮ ਨਹੀਂ ਆਏਗੀ। ਥੈਂਕਸ ਫॉर ਵਾਚਿੰਗ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਏ ਤਾਂ ਇਹਨੂੰ ਲਾਈਕ ਕਰਨਾ ਨਾ ਭੁੱਲਣਾ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਜਿਹਦੇ ਨਾਲ ਮੈਨੂੰ ਹਿੰਮਤ ਮਿਲਦੀ ਹੈ ਕਿ ਮੈਂ ਤੁਹਾਡੇ ਲਈ ਹੋਰ ਐਫਰਟ ਕਰਾਂ ਤੇ ਚੰਗੀਆਂ ਵੀਡੀਓਜ਼ ਬਣਾ ਕੇ ਤੁਹਾਡੀ ਹੋਰ ਹੈਲਪ ਕਰ ਸਕਾਂ। ਥੈਂਕਸ ਫॉर ਵਾਚਿੰਗ।